श्रोमणी गुरुद्वारा प्रबंधक कमेटी वालों की गुरु का लंगर मुल वेचिया जा रहा है। यह सवाल एहो जिहा है जिहड़ा शायद सिख भाईचारे के पैरों हेठों जमीन खिसका दे। गुरु का लंगर एक एहो जिहा लंगर है जिहड़ा दुनिया भर का ढिड भरदा है अते गुरु का लंगर गुरु की गोलक जिहड़ी कदी खाली नहीं हुंदी ते गुरु का लंगर जिहड़ा है वह कदी खत्म नहीं हुंदा। वह इस तरह ही प्रक्रिया शुरू की चली आ रही है। पर एहो ही गुरु का लंगर जे मुल विकण लग जाए, जिहड़े भुखे भाणे लोग पहला भी बैठे होंदे ने ते लंगर दी आस च बैठे होंदे ने कि गुरु का लंगर उन्हां नूं नसीब होवेगा, जे उन्हां नूं भी गुरु का लंगर मुल विकण लग जाए फिर की हालात बनन। खैर ये इल्ज़ाम कितने ना कितने लगते नज़र आए, पर उत्थे ही दूजे पासे श्रोमणी गुरुद्वारा प्रबंधक कमेटी ने इस गल की सख्त निंदा की है, इस गल का नोटिस लिया, सख्त निंदा की है। तो आम आदमी पार्टी के विधायक उत्ते निशाने साधे ने, आम आदमी पार्टी के विधायकों ये कहा है कि विधायक जिहड़े ने श्रोमणी गुरुद्वारा प्रबंधक कमेटी वालों लिया गया लंगर अपने नाँ के उत्ते वरता चाहते हैं, वो चाहते हैं कि साड़ी वाह वाही होवे। ये टिप्पणी की गई है श्रोमणी गुरुद्वारा प्रबंधक कमेटी वालों, जानकारी साझी की गई और दसिया गया कि पूरा मामला वापर है। आओ थानू भी सुनाने कि आखिरकार ये मामला असल च है कि ਸਾਰਿਆਂ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਪ੍ਰੋਗਰਾਮ ਸੀ ਨਾ ਜੀ, ਜਿਹੜਾ ਇੱਥੋਂ ਦੇ MLA ਸਾਹਿਬ ਨੇ ਕਿਸੇ ਦਿਨ ਅਸੀਂ ਅਲਾਉਡ ਪਿੰਡ ਦੇ ਵਿੱਚ ਲੰਗਰ ਵਰਤਾਇਆ, ਸਰਦਾਰ ਦਵਿੰਦਰ ਸਿੰਘ ਜੀ ਖੱਟੜਾ ਸਾਹਿਬ ਇਸ ਹਲਕੇ ਦੇ ਮੈਂਬਰ ਸਾਹਿਬਾਨ, ਉਹਨਾਂ ਨੇ 11 ਤਰੀਕ ਨੂੰ ਮੈਨੂੰ ਤਕਰੀਬਨ 2:30 ਵਜੇ ਫੋਨ ਕੀਤਾ ਵੀ ਉੱਥੇ ਮੈਂ ਲੰਗਰ ਦੇਣਾ ਜੀ, ਆਪਾਂ ਅਲਾਉਡ ਪਿੰਡ ਦੇ ਵਿੱਚ ਪਾਣੀ ਆ ਗਿਆ, ਕਿਉਂਕਿ ਸਾਡੇ ਸਰਕਾਰ ਯੋਗ ਪ੍ਰਧਾਨ ਸਾਹਿਬ ਜਾਇਦਾਰ ਹਜਿੰਦਰ ਸਿੰਘ ਜੀ ਧਾਮੀ ਉਹਨਾਂ ਵੱਲੋਂ ਸਾਨੂੰ ਪਹਿਲੀ ਹਦਾਇਤਾਂ ਸੀ, ਇਲੈਕਟ੍ਰਿਕ ਮੀਡੀਆ, ਪ੍ਰਿੰਟ ਮੀਡੀਆ, ਸੋਸ਼ਲ ਮੀਡੀਆ ਤੇ ਸਾਡੇ ਸਾਰੇ ਗੁਰਦੁਆਰਾ ਸਾਹਿਬਾਨਾਂ ਨੇ ਨੰਬਰ ਫਲੈਸ਼ ਕੀਤੇ ਹੋਏ ਨੇ ਕਿ ਜੇ ਕਿਸੇ ਨੂੰ ਵੀ ਲੱਗੇ ਜੇ ਕਿਸੇ ਵੀ ਚੀਜ਼ ਦੀ ਲੋੜ ਹੈ, ਲੰਗਰ ਪਾਣੀ ਦੀ ਲੋੜ ਹੈ, ਦਵਾਈ ਦੀ ਲੋੜ ਹੈ, ਉੱਥੇ ਪਹੁੰਚਣੀ ਕਰਨੀ ਹੈ। ਉਸਦੇ ਤਹਿਤ ਅਸੀਂ ਉਸ ਅਲੋਰ ਪਿੰਡ ਦੇ ਵਿੱਚ ਸ਼ਾਮ ਨੂੰ ਤਕਰੀਬਨ 6 ਵਜੇ ਦੇ ਅਸੀਂ ਲੰਗਰ ਉੱਥੇ ਪਹੁੰਚ ਕੇ ਲੈ ਕੇ ਪਹੁੰਚ ਗਏ ਸੀ। ਉੱਥੇ ਜਿਹੜਾ ਪ੍ਰਸ਼ਾਸਨ ਸੀ ਮੌਕੇ ਦਾ, ਉਹ ਕਹਿੰਦੇ ਵੀ ਸਾਡੀ ਹਾਜ਼ਰੀ ਚ ਲੰਗਰ ਵੰਡੋ, ਪਰੰਤੂ ਸਾਡਾ ਆਪਣਾ ਇੱਕ ਸ਼੍ਰੋਮਣੀ ਕਮੇਟੀ ਆ, ਇਲੈਕਟਡ ਬਾਡੀ ਆ, ਹਨਾ, ਸਾਰੇ ਲੋਕਾਂ ਦੀ ਚੁਣੀ ਹੋਈ ਸੰਸਥਾ, ਸਿੱਖ ਪੰਥਰੀ ਸਰਮਾਵਰ ਸੰਸਥਾ ਹੈ। ਅਸੀਂ ਕਿਹਾ ਵੀ ਲੰਗਰ ਅਸੀਂ ਆਪ ਬੰਨਾਂਗੇ। ਗੱਲ ਉੱਥੇ ਇੰਨੀ ਕੋਈ ਹੈ, ਜਿਹੜੀ ਮਸਲਾ ਹੋਇਆ ਰਸੀਦ ਦਾ, ਜੇ ਮੈਂ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ ਵੀ ਗੁਰਦੁਆਰਾ ਸਾਹਿਬ ਕੋਈ ਲੰਗਰ ਵੇਚਦਾ ਨਹੀਂ ਹੈਗਾ। ਉੱਥੇ ਵੀ ਅਸੀਂ 5500 ਦੀ ਰਸੀਦ ਕਟਾਤੀ ਤਾਂ ਸਾਡਾ ਲੰਗਰ ਚਲਾ ਗਿਆ। ਅਸੀਂ ਫਤਿਹਗੜ੍ਹ ਸਾਹਿਬ ਤੋਂ ਪਟਿਆਲੇ ਤੋਂ ਲੱਖਾਂ ਦੀ ਤਾਦਾਦ ਵਿੱਚ ਹਰਾ ਚਾਰਾ ਜਾ ਰਿਹਾ ਹੈ। ਉੱਥੇ ਕੋਈ ਇਸ MLA ਸਾਹਿਬ ਦਾ ਕੋਈ ਇਸ ਤਰ੍ਹਾਂ ਦਾ ਚਾਪਲੂਸ ਅਫਸਰ ਉੱਥੇ ਜਾ ਕੇ ਰਸੀਦ ਕਟਾ ਕੇ ਕਹੂਗਾ ਜੀ ਆਹ ਦੇਖੋ ਅਸੀਂ 1,00,000 ਰੁਪਏ ਦੀ ਰਸੀਦ ਕਟਾ ਦਈਏ, ਚਾਰਾ ਹੱਥ ਸਾਡਾ ਹੋ ਗਿਆ ਹਨਾ। ਅਸੀਂ ਕਟਾ ਕੇ ਗਿਆ ਜੀ ਹਰਭਜਨ ਸਿੰਘ, ਤੇ ਉਹ ਹਰਭਜਨ ਸਿੰਘ ਤੋਂ ਵੀ ਮੈਂ ਫੂਡ ਸਪਲਾਈ ਦਾ ਮੁਲਾਜ਼ਮ ਹੈ, ਉਹ ਵੀ ਤੁਹਾਨੂੰ ਮੈਂ ਦੱਸਦਾ ਜੀ ਵੀ ਰਾਤ ਨੂੰ ਉਸ ਦਿਨ ਲੰਗਰ ਵਰਤਾਉਣ ਤੋਂ ਬਾਅਦ ਉਹ 9:30-9 ਵਜੇ ਤੁਹਾਨੂੰ ਦੱਸੀਆਂ ਨੇ ਫੋਟੋਆਂ ਜਿਹੜੀਆਂ ਦਿਖਾਈਆਂ ਨੇ, 9:30-9 ਵਜੇ ਗੁਰਦੁਆਰਾ ਸਾਹਿਬ ਆਇਆ ਰਾਤ ਨੂੰ 11 ਤਰੀਕ ਦੀ ਰਾਤ ਨੂੰ। ਉਹਨੇ ਸਾਡੇ ਖਜ਼ਾਨਚੀ ਨੂੰ ਫੋਨ ਕੀਤਾ, ਆਪਦੇ ਫੋਨ ਨੰਬਰ ਸਾਡੇ ਟਰੇਸ ਕੀਤੇ ਹੋਏ ਨੇ, ਰਾਤ ਨੂੰ 9:22 ਤੇ ਉਹਨੇ ਫੋਨ ਕੀਤਾ ਜੀ ਖਜ਼ਾਨਚੀ ਨੂੰ ਵੀ ਮੈਂ ਰਸੀਦ ਕਟਾਉਣੀ ਹੈ 5500 ਦੀ, ਕਿਉਂਕਿ ਅਸੀਂ ਵੀ 6 ਵਜੇ ਘਰਾਂ ਨੂੰ ਚਲੇ ਜਾਂਦੇ ਹਾਂ ਜਾਂ ਆਪਣੇ ਕਮਰੇ ਚ ਹੁੰਦੇ ਹਾਂ, ਤੇ ਉਹ ਸਾਡੇ ਖਜ਼ਾਨਚੀ ਸਾਹਿਬ ਕਹਿਣ ਲੱਗੇ ਵੀ ਨਹੀਂ ਜੀ ਮੈਂ ਤਾਂ ਘਰ ਚ ਲੈ ਗਿਆ। ਉਹ ਕਹਿੰਦੇ ਸਾਨੂੰ ਮੈਨੂੰ ਰਸੀਦ ਚਾਹੀਦੀ ਹੈ ਜ਼ਰੂਰੀ, ਅਸੀਂ ਕਿਸੇ ਨੂੰ ਭੇਜਣੀ ਹੈ, ਸਾਨੂੰ ਕਿਸੇ ਨੇ ਮਾਇਆ ਫੜਾਈ ਹੈ ਜੀ। ਚਲੋ ਇਹ ਸਾਡਾ ਰੂਟੀਨ ਵਰਕ ਹੈ ਜੀ। ਉਹ ਕਹਿੰਦਾ ਵੀ ਮੈਨੂੰ ਅੱਜ ਦੀ ਤਰੀਕ ਚ ਸੁਬਹਾ ਰਸੀਦ ਦੇ ਦਿਓ। ਉਹ ਸੁਬਹਾ ਬੰਦਾ ਆਇਆ, ਸੁਬਹਾ ਵੀ ਆਹ ਟੈਲੀਫੋਨ ਦਾ ਟਰੇਸ ਹੋ ਗਿਆ 9:45 ਤੇ, ਫਿਰ ਉਹਨੇ ਖਜ਼ਾਨਚੀ ਨੂੰ ਫੋਨ ਕੀਤਾ 9:45 ਤੇ 12 ਤਰੀਕ ਨੂੰ, 11 ਤਰੀਕ ਚ ਚਲੋ ਸਾਡੀ ਰਸੀਦ ਲਾਸਟ ਦੀ ਉਹ ਚੱਲਦੀ ਸੀ, 11 ਤਰੀਕ ਮਤਲਬ ਉਹਨੇ ਰਸੀਦ ਕਟਾ ਲਈ। ਦੇਖੋ ਮੈਂ ਇੱਕ ਗੱਲ ਕਹਿੰਦਾ ਵੀ ਸਿਆਸਤ ਕਰੋ, ਜਮ ਜਮ ਕਰੋ, ਹੈਨਾ, ਰੱਜ ਰੱਜ ਕਰੋ, ਪਰ ਲੰਗਰ ਤੇ ਸਿਆਸਤ ਦਾ ਕੀ ਮਸਲਾ ਜੀ? ਉਹਨਾਂ ਨੇ ਬੰਦਿਆਂ ਨੇ ਚਲਾਕੀ ਕੀਤੀ ਆਪਣੀ ਰਾਜਨੀਤੀ ਖੇਡਣ ਲਈ, ਤੇ ਚਲਾਕੀ ਗੁਰੂ ਸਾਹਿਬ ਨਾਲ ਨਹੀਂ ਚੱਲਦੀ। ਮੈਂ ਹਰਭਜਨ ਸਿੰਘ ਨੂੰ ਕਹਿਣਾ ਵੀ ਆਪਣੇ ਬੱਚੇ ਲੈ ਕੇ ਮੰਜੀ ਸਾਹਿਬ ਗੁਰਦੁਆਰੇ ਦੇ ਸਾਹਮਣੇ ਖੜ ਕੇ ਕਹਿ ਰਹੇ ਵੀ ਮੈਂ ਕਿਹੜੇ ਦਿਨ ਪੈਸੇ ਜਮ੍ਹਾਂ ਕਰਾ ਕੇ ਆਇਆ, ਤੇ ਸਾਰੇ ਗੱਲ ਦਾ ਕਸੂਰਵਾਰ ਅਸੀਂ ਮੰਨ ਲਾਂਗੇ। ਮੈਂ ਗੁਰਦੁਆਰਾ ਪਰਚੀ ਜੀ ਲੋਕ ਕਟਾਉਂਦੇ ਨੇ ਉੱਥੇ ਆਮ ਹੈ, ਤੁਸੀਂ ਆ ਜਾਓ, ਗੱਲ ਕੀ ਉੱਠੀ ਹੈ ਪਰਚੀ ਜੀ? ਕੋਈ ਗੱਲ ਨੀ ਜੀ, ਰਾਤ ਨੂੰ ਸਾਨੂੰ ਤਾਂ ਪਤਾ ਹੀ ਨੀ, ਜਦੋਂ ਤੁਸੀਂ ਭੇਜ ਦੋ ਮੇਰਾ ਖਜ਼ਾਨਚੀ ਗੁਰਦੁਆਰਾ ਸਾਹਿਬ ਹੈ, ਤੁਸੀਂ ਕਹੋ ਸੀ 1100 ਰੁਪਿਆ ਲੰਗਰ ਨੂੰ ਦੇਣਾ, 2100 ਦੇਣਾ, ਉਸ ਤੋਂ ਬਾਅਦ ਵੀ 1,00,000 ਰੁਪਇਆ ਆਇਆ ਸਾਨੂੰ ਜੀ। ਇਹ ਕੋਈ ਪਰਚੀ ਦਾ ਇਹ ਥੋੜਾ ਵੀ ਸਾਨੂੰ ਅਸੀਂ ਲੰਗਰ ਦੇ ਦੋ ਜੀ, ਸਾਨੂੰ ਅਸੀਂ ਪਰਚੀ ਕਟਾ ਲੈਣੇ, ਕੋਈ ਗੁਰਦੁਆਰਾ ਸਾਹਿਬ ਸੌਂਪ ਥੋੜੋ ਹੈ ਜੀ, ਸਾਨੂੰ ਤਾਂ ਵੈਸੀ ਹਦਾਇਤ ਹੈ, ਅਸੀਂ ਲੰਗਰ ਦੇ ਰਹੇ ਹਾਂ ਜੀ, ਦਵਾਈਆਂ ਦੇ ਰਹੇ ਹਾਂ, ਹਰਾ ਚਾਰਾ ਦੇ ਰਹੇ ਹਾਂ, ਤੇ ਕੱਲ ਅਸੀਂ 5 ਕਿੱਲੇ ਕਿਸਾਨ ਭਰਾਵਾਂ ਦੀ ਜਿਨ੍ਹਾਂ ਦੀ ਮਤਲਬ ਜਿਹੜੀ ਮਰਜ਼ੀ ਹੜਾ ਦੇ ਵਿੱਚ ਪਸੇਤਾ ਵੀ ਅਸੀਂ 5 ਕਿੱਲੇ ਰਲਾਇਆ, ਜਿਹਦੇ ਨਾਲ ਘੱਟੋ ਘੱਟ 1,000-1,200 ਕਿੱਲਾ ਕਿਸਾਨਾਂ ਦਾ ਮਤਲਬ ਝੋਨੇ ਦਾ ਲੱਗ ਜੂਗਾ, ਉਹ ਵੀ ਅਸੀਂ ਕੱਲ ਰਲਾਇਆ। ਉਹ ਤਾਂ ਕੱਲ ਨੂੰ ਕੋਈ ਰਸੀਦ ਕਟਾ ਕੇ ਉੱਥੇ ਆ ਕੇ ਕਹਿ ਦੂਗਾ ਜੀ ਅਸੀਂ ਝੋਨਾ ਵੱਢਣਾ, ਅਸੀਂ ਝੋਨੇ ਬਹੁਤ ਦੇਣੀ ਹੈ ਜੀ,
ਮਤਲਬ ਬਹੁਤ ਮੰਦਭਾਗੀ ਗੱਲ ਹੈ। ਜਿਹੜੀ ਤਸਵੀਰ ਬਣਾਈ ਹੈ ਉਹਨੇ ਕੋਈ ਮੀਡੀਆ ਨੂੰ ਜਾਂ ਕਿਸੇ ਹੋਰ ਨੂੰ ਗੱਲ ਕੀਤੀ ਹੈ ਵੀ ਮੈਂ ਪਰਚੀ ਕਟਾ ਗਿਆ। ਐਮਐਲਏ ਸਾਹਿਬ ਨੇ ਕੀਤੀ ਆ ਉਹ ਗੱਲ ਹੈ, ਇੱਥੋਂ ਦੇ ਐਮਐਲਏ ਸਾਹਿਬ ਨੇ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰੂੰਗੀ, ਤੁਹਾਨੂੰ ਚੁਣਿਆ ਲੋਕਾਂ ਨੇ ਯਾਰਾ, ਤੁਹਾਡੇ ਤੇ ਭਰੋਸਾ ਪ੍ਰਗਟ ਆਇਆ, ਤੁਸੀਂ ਤਾਂ ਇਹ ਕਰਨਾ ਚਾਹੀਦਾ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਸਾਰੇ, ਜਿਨ੍ਹਾਂ ਨੇ ਸਰਕਾਰ ਕਿਤੇ ਨੀ ਲੰਗਰ ਵੰਡ ਦੀ ਦੇਖੀ ਗਈ। ਤੁਸੀਂ ਸਾਰੇ ਪੱਤਰਕਾਰ ਵੀਰ ਹੋ, ਸਾਰੇ ਪੱਤਰਕਾਰਾਂ ਦੇਖੋ ਹਰ ਜਗ੍ਹਾ ਤੇ, ਪਟਿਆਲਾ, ਫਤਿਹਗੜ੍ਹ ਸਾਹਿਬ, ਉਧਰ ਹੋ ਪਾਤੜਾਂ, ਸੋਹਾਣਾ, ਤੇ ਸਾਰੇ ਜਗ੍ਹਾ ਤੇ ਲੰਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਹੀ ਹੈ। ਫਿਰ ਵੀ ਕੋਈ ਅਸੀਂ ਸਾਹ ਨਹੀਂ ਕਰ ਰਹੇ, ਕੌਮ ਦੀ ਸੰਸਥਾ ਹੈ, ਕੌਮ ਦੀ ਸੰਸਥਾ, ਸਾਡਾ ਫਰਜ਼ ਬਣਦਾ, ਸਾਡੀ ਡਿਊਟੀ ਹੈ, ਤੇ ਅਸੀਂ ਲੰਗਰ ਵਾਦ ਦੇ ਰਹੇ ਹਾਂ। ਸੋ ਸਾਨੂੰ ਤਾਂ ਧੰਨਵਾਦ ਕਰਨਾ ਚਾਹੀਦਾ ਵੀ ਸੰਸਥਾ ਦਾ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਉਹ ਉਲਟਾ ਸ਼੍ਰੋਮਣੀ ਕਮੇਟੀ ਨੂੰ ਫੋਨ ਦੀਆਂ ਗੱਲਾਂ ਕਰਨ ਲੱਗ ਪਏ, ਸ਼੍ਰੋਮਣੀ ਕਮੇਟੀ ਖੋਲ੍ਹ ਗਈਆਂ ਜੀ, ਅਸੀਂ ਆਹ ਕਰ ਲੈਣੇ ਹੈ ਨਾ ਜੀ। ਲੰਗਰ ਦਾ ਮਸਲਾ, ਗਰੀਬ ਬੰਦਾ ਭੁੱਖਾ ਹੈ ਕੋਈ, ਅਤੇ ਹੋਰ ਵੀ ਤੁਹਾਨੂੰ ਮੈਂ ਦੱਸਦਾ, ਇੱਕ ਜਿਸ ਦਿਨ ਅਸੀਂ ਪਹਿਲੇ ਦਿਨ ਲੰਗਰ ਦਿੱਤਾ ਨਾ, ਉੱਥੇ ਅਲੌਰ ਪਿੰਡ ਦੇ ਵਿੱਚ ਦੋ ਤਿੰਨ ਪਰਿਵਾਰਾਂ ਨੇ ਇਸ ਕਰਕੇ ਮਨਾ ਕਰਤਾ ਵੀ ਅਸੀਂ ਪ੍ਰਸ਼ਾਸਨ ਦਾ ਲੰਗਰ ਨਹੀਂ ਲੈਣਾ। ਅਸੀਂ ਉਹਨਾਂ ਨੂੰ ਕਿਹਾ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਸਿਵੇਂ ਪਾਤਸ਼ਾਹ ਦੇ ਘਰੋਂ ਤੁਹਾਨੂੰ ਪ੍ਰਸਾਦ ਰੂਪੀ ਲੰਗਰ ਆਇਆ, ਤਾਂ ਉਹਨਾਂ ਨੇ ਲੰਗਰ ਲਿਆ। ਸਰਕਾਰ ਦਾ ਪ੍ਰਸ਼ਾਸਨ ਦਾ ਲੰਗਰ ਲੈਣ ਤੋਂ ਲੋਕ ਮਨਾ ਕਰਦੇ ਸੀ, ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਨਾਮ ਲਿਆ, ਅਗਲੇ ਨੇ ਕਿਹਾ ਵੀ ਬਖਸ਼ਿਸ਼ ਹੋਈ ਸਾਡੇ ਤੇ, ਉਹ ਪ੍ਰਸਾਦ ਰੂਪੀ ਆਇਆ। ਨਹੀਂ ਇਹਦਾ ਹੁਣ ਮੀਡੀਆ ਚ ਆਇਆ ਜੀ, ਐਮਐਲਏ ਸਾਹਿਬ ਨੇ ਕੀਤਾ, ਇਹ ਮਾਮਲਾ ਤਾਂ ਕੋਈ ਆਇਓ ਨਹੀਂ। Subscribe to One India Channel and never miss an update.